सतगुरु सच्चे पातशाह नौवे पातशाह दे वेले कई ने मंजियां ला लिया गद्दियां ला लिया अपने आप नूं गुरु खवाना शुरू कर दिता झूठे गुरु बन के विचरे हुण झूठे गुरु ते सच्चे गुरु ते कोई खवा सकदा अपने आप नूं कोई सवेरे उठे आखे भी मैं गुरु हाँ जी मैनूं गुरु आखो ये किड्डा कि जोर रखता कहण दे विच पर गुरु बनना औखा है गुरु नानक साहब सच्चे पातशाह ने संसार विचर के दुनिया भर च जाके उदासियां कीतियां मक्के गए मुसलमानों नूं सिख्या दे के आए गुरु अर्जन साहब सच्चे पातशाह ने तत्ती तवी ते बैठ के ये गुरता गद्दी नूं कायम रखिया ये नहीं भी कह दिता छेवें पातशाह ने मीरी पीरी दियां तरपाना पहनियां ने पहन के जंग लड़ी है जंग दे विच जौहर विखाए ने फिर गुरु खवाया नौवें पातशाह ने दिल्ली जाके कटक लहाया सीस लहाया सीस लहा के ते फिर गुरु खवाया दसवें पातशाह ने को कथर छड़ी दसवें पातशाह ने सारा सरपंच वालिया राज भाग छड़ दिते राज भाग छड़ के ये आख्या पंथ वसे मैं उजड़ा मन जाओ कि गुरु खवाया फिर गुरु ग्रंथ साहिब महाराज नूं गुरता गद्दी दित्ती है अपने बच्चों नूं नहीं दित्ती गुरता गद्दी गुरु ग्रंथ साहिब महाराज नूं गुरता गद्दी सदीव काल दी दे के आख्या आग्या भई अकाल की तवे चलायो पंथ सब सिखन को हुक्म है गुरु मान्यो ग्रंथ गुरु ग्रंथ जी मान्यो प्रगट गुरां की दे जो प्रभु को मिल बोच है खोज शब्द में दे राज करेगा खालसा आके रहे न कोए ख्वार होए सब मिलेंगे बचे शरण ये बचन सतगुरु सच्चे पातशाह ने कीता ते इस बचन दी कीमत की अदा कीती है सारा कुछ वार दिता है वार के अकाल पुरख दा शुकराना कीता इत्थे माड़ी जी घेरा पै गया सी ते अदालत च लत्तां कम गईआं सी झूठे गुरु दीआं ओहदे पिछे लगना है जेदे चेलियां बालकियां ने डेरे च बंब बनाया ते मौड़ बंब धमाका करके छोटे छोटे बच्चे कतल कर दिते ने ओहदे पिछे लगना जेड़ा आप मशहूरियां दे विच गड्डियां वनसवनियां लै के कार्टूना वांगू जोकरां वांगू कदी इधर कोई फिल्मां बनाउण तुर पवे कदी कुछ तुर करन तुर पवे ओहदे पिछे लगना जेड़ा उपदेश दवे जीवन दे विच सादगी दा ते अपने जीवन च सादगी ना होवे ते पिछे लगना जेदे ते बलात्कार दे इल्जाम साबित हो जाण जेदे ते पत्रकार नूं कतल करन दे इल्जाम साबित हो जाण ओहदे पिछे लगना कई पता क्यों मन्नी जांदे ने ओह इस करके भी साडे जी प्यो दादे मन्नदे सी प्यो दादियां वेले डेरे दा मुखी भी होर सी डेरे दा रूप रेखा भी होर ही सी पर अज इहदा अर्थ इह ते नहीं ना ਵੀ ਜੇ ਪਿਓ ਦਾਦੇ ਕੋਈ ਗਲਤ ਕੰਮ ਕਰਦੇ ਸੀ ਅਸੀਂ ਉਹ ਕਰਨਾ ਹੀ ਕਰਨਾ ਕਈਆਂ ਦੇ ਪਿਓ ਦਾਦੇ ਸ਼ਰਾਬ ਕੱਢ ਕੇ ਵੇਚਦੇ ਸੀ ਅੱਜ ਵੇਚੋਗੇ ਕੱਢ ਕੇ ਤੇ ਕਹੋਗੇ ਵੀ ਸਾਡੇ ਦੇ ਪਿਤਾ ਪੁਰਖ ਹੀ ਕਹਤਾ ਸੀ ਨਹੀਂ ਨਾ ਹਰ ਮਨੁੱਖ ਨੇ ਹਰ ਪੀੜ੍ਹੀ ਨਸਲ ਨੇ ਇੱਕ ਸੋਝੀ ਗ੍ਰਹਿਣ ਕਰਨੀ ਹੈ ਸੋਝੀ ਕਿਤੋਂ ਬਾਣੀ ਤੋਂ ਸਤਿਗੁਰ ਦੀ ਬਾਣੀ ਤੋਂ ਤੇ ਬਾਣੀ ਕਿਹੜੀ ਸੱਚੀ ਹੈ गुरु ग्रंथ साहिब महाराज की बाणी तो बिना कोई बाणी नहीं संसार दे उत्ते ते ए इन्हां पिछे लगना जिहड़े भान भान दे गीत गाउंदे फिरदे जिहड़े टीवी दे उत्ते खड़ के अशकियां करदे फिरदे इन्हां पिछे लगना सो नौजवानो ये होश करो जे कोई तुहाडा आंढी गुआंढी मानदा है उहनूं समझाओ प्यार नाल वी किहदे पिछे लगे जो कोई शीशा वेखो अन्ने ना हो के तुरे फिरीए ये अन्ने हो जाणा कल्ला नशेड़ी बंदा उहनां नहीं हुंदा अंध भगती च गया बंदा भी अन्ना हो जाता है वह सच झूठ का नतारा करनो आतकी हो जाता है करता ही नहीं सो इस करके इस डेरा जिन्हें गुरु ग्रंथ साहिब महाराज की बेदबी करवाई होवे उन्नू मनिए जां उहदा विरोध ना करिए तो सिख कमाउण का अधिकार हैगा सन सही ते जिहड़ा साईयां वालों धर्म परिवर्तन है उहदे ते मैं बोलता रहिंदा अगे भी भाई जिन्हां दुनिया भर दे विच इक्को ही तरीके दा नाम कमाया है
ਉਹ ਕੀ ਹੈ ਕੌਮਾਂ ਦਾ ਘਾਣ ਕਰਨਾ ਨਸਲਕੁਸ਼ੀ ਕਰਨੀ ਕੌਮਾਂ ਦੇ ਸੱਭਿਆਚਾਰ ਬੋਲੀਆਂ ਤਬਾਹ ਕਰਨੀਆਂ ਇਹ ਈਸਾਈਆਂ ਨੇ ਦੁਨੀਆ ਭਰ ਦੇ ਵਿੱਚ ਇਹ ਨਾਮ ਕਮਾਇਆ ਤੇ ਇਹ ਗੱਲ ਮੈਂ ਇਕੱਲਾ ਨਹੀਂ ਕਹਿੰਦਾ ਅੱਧਿਓ ਵੱਧ ਗੋਰੇ ਇਸ ਗੱਲ ਨੂੰ ਮੰਨਦੇ ਨੇ ਅੱਧਿਓ ਵੱਧ ਗੋਰੇ ਈਸਾਈਅਤ ਦੇ ਵਿੱਚ ਇੱਕ ਯਕੀਨ ਹੈ ਵੀ ਧਰਤੀ ਗੋਲ ਨਹੀਂ ਚਪਟੀ ਹੈ ਅੱਜ ਵੀ ਫਲੈਟ ਅਰਥ ਥਿਊਰੀ ਉੱਤੇ ਕਈ ਮੰਨੇ ਜਾਂਦੇ ਨੇ ਜਦੋਂ ਕਿਸੇ ਨੇ ਪਹਿਲੀ ਵਾਰ ਕਿਹਾ ਵੀ ਧਰਤੀ ਗੋਲ ਹੈ ਧਰਤੀ ਸੂਰਜ ਦੁਆਲੇ ਘੁੰਮਦੀ ਹੈ ਉਹਨੂੰ ਈਸਾਈਆਂ ਨੇ ਫੜ ਕੇ ਅੱਗ ਲਾ ਦਿੱਤੀ ਜਿਉਂਦੇ ਜੀ ਮਾਰ ਦਿੱਤਾ ਇਹ ਅੱਜ ਦੁਨੀਆਂ ਦੇ ਲੰਬਰਦਾਰ ਭਰਦੇ ਨੇ ਵੀ ਅਸੀਂ ਤੁਹਾਨੂੰ ਆਦਮਿਕ ਸਿੱਖਿਆ ਦੇਣੀ ਇਹਨੂੰ ਕੋ ਤੁਸੀਂ ਪਹਿਲਾਂ ਆਪਣਾ ਨਿਬੇੜਾ ਕਰ ਲਓ ਵੀ ਤੁਹਾਡੇ ਕੀ ਕੁਛ ਲਿਖਿਆ ਹੈ ਉਹ ਚੋਂ ਸੱਚ ਕੀ ਹੈ ਝੂਠ ਕੀ ਹੈ ਸੋ ਇਸ ਕਰਕੇ ਇਹਨਾਂ ਦੇ ਪਿੱਛੇ ਨਹੀਂ ਲੱਗਣਾ ਲੱਗਣਾ ਕੇਵਲ ਸੱਚੇ ਗੁਰੂ ਪਿੱਛੇ ਹੈ ਗੁਰੂ ਤੋਂ ਬਿਨਾਂ ਸਾਡੀ ਕਿਤੇ ਕੋਈ ਗੱਲ ਨਹੀਂ ਹੋਣੀ ਗੁਰੂ ਤੋਂ ਬਿਨਾਂ ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ ਸਾਨੂੰ ਦੁਨੀਆ ਨੀਚ ਆਖਦੀ ਸੀ ਸਾਨੂੰ ਦੁਨੀਆ ਨੀਚ ਚੰਡਾਲ ਕਈ ਕੁਛ ਕਹਿੰਦੀ ਸੀ ਤੇ ਸਤਿਗੁਰੂ ਨੇ ਕੀ ਕਿਹਾ ਇਹ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ ਇਹਨਾਂ ਨੇ ਪਾਤਸ਼ਾਹੀ ਸਾਨੂੰ ਕਿਸੇ ਹੋਰ ਨੇ ਬਖਸ਼ੀ ਹੈ ਦੱਸੋ ਕੋਈ ਦੁਨੀਆ ਦਾ ਪੀਰ ਪੈਗੰਬਰ ਹੋਰ ਆਇਆ ਸੀ ਸਾਨੂੰ ਰਾਜਭਾਗ ਬਖਸ਼ਣ ਕਿ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਆ ਸਾਰਾ ਕੁਝ ਜੇ ਗੁਰੂ ਗੋਬਿੰਦ ਸਿੰਘ ਨੇ ਬਖਸ਼ਿਆ ਤੇ ਧ੍ਰਿਗ ਲਾਣਤ ਨਹੀਂ ਸਾਡੇ ਜੀਵਨ ਦੇ ਉੱਤੇ ਵੀ ਅਸੀਂ ਉਹਨਾਂ ਪਿੱਛੇ ਲੱਗੀ ਹੈ ਜਿਨ੍ਹਾਂ ਨੇ ਦੁਨੀਆ ਭਰ ਦੇ ਵਿੱਚ ਕੌਮਾਂ ਨੂੰ ਗੁਲਾਮ ਬਣਾ ਬਣਾ ਕੇ ਮਾਰਿਆ ਹੁਣ ਕਾਲਿਆਂ ਨੂੰ ਗੁਲਾਮ ਬਣਾ ਕੇ ਅਮਰੀਕਾ ਲੈ ਕੇ ਗਏ ਮੰਡੀਆਂ ਚੋਂ ਖਰੀਦ ਕੇ ਜਿਵੇਂ ਮੰਡੀ ਲੱਗੀ ਹੈ ਨਾ ਘੋੜਿਆਂ ਦੀ ਲੱਗ ਏਦਾਂ ਕਾਲੇ ਅਫਰੀਕਾ ਦੇ ਮੂਲ ਨਿਵਾਸੀ ਲੋਕਾਂ ਦੀ ਮੰਡੀ ਲੱਗਦੀ ਸੀ ਉੱਥੇ ਗੋਰੇ ਜਾਂਦੇ ਸੀ ਈਸਾਈ ਉੱਥੇ ਜਾ ਕੇ ਮੁੱਲ ਪਾਉਂਦੇ ਸੀ ਮੁੱਲ ਪਾ ਕੇ ਟੱਬਰਾਂ ਦੇ ਟੱਬਰ ਖਰੀਦ ਕੇ ਉਹਨਾਂ ਕੋਲ ਅਮਰੀਕਾ ਦੇ ਵਿੱਚ ਖੜ ਕੇ ਖੇਤਾਂ 'ਚ ਕੰਮ ਕਰਾਉਂਦੇ ਸੀ ਔਰਤਾਂ ਦੇ ਨਾਲ ਬਦਸਲੂਕੀ ਕਰਦੇ ਸੀ ਰਾਤ ਨੂੰ ਉੱਠ ਕੇ ਜਨਾਨੀ ਆਪਣੀਆਂ ਲੜਾਈ ਹੋਈ ਹੈ ਜਾ ਕੇ ਬਾਹਰ ਕਾਲੀ ਨੂੰ ਖੜਾ ਕਰਕੇ ਤੇ ਉਹਦੇ ਕੋਰੜੇ ਮਾਰਨੇ ਲਾਸ਼ਾਂ ਪਾ ਦੇਣੀਆਂ ਲੱਗ ਦੇ ਵਿੱਚ 150-200 ਸਾਲ ਉਹਨਾਂ ਦੇ ਨਾਲ ਇਹ ਵਤੀਰਾ ਕੀਤਾ ਅੱਜ ਉਹ ਲੋਕਾਂ ਨੇ ਇਹ ਤੋਂ ਆਗੀ ਹੋ ਕੇ ਇਸਲਾਮ ਨੂੰ ਕਬੂਲ ਲਿਆ ਕਈਆਂ ਨੇ ਬਹੁਤਿਆਂ ਨੇ ਕਿਉਂ ਉਹ ਇਸ ਕਰਕੇ ਵੀ ਇਹਨਾਂ ਨੇ ਜ਼ੁਲਮ ਦੀ ਬੁਨਿਆਦ ਰੱਖੀ ਸੰਸਾਰ ਦੇ ਉੱਤੇ ਇਹ ਸਾਨੂੰ ਕਹਿੰਦੇ ਤੁਹਾਡੇ ਜਾਤੀ ਵਿਤਕਰਾ ਮੈਂ ਕਹਿੰਦਾ ਜਾਤੀ ਵਿਤਕਰਾ ਹੋਊਗਾ ਅਸੀਂ ਪੈਦਾ ਨਹੀਂ ਕੀਤਾ ਹਿੰਦੁਸਤਾਨ ਦੀ ਹਕੂਮਤ ਨੇ ਕੀਤਾ ਸੰਵਿਧਾਨ ਦੇ ਵਿੱਚ ਜਾਤਾਂ ਨੂੰ ਵੱਖ ਵੱਖ ਕਰਕੇ ਲਿਖਿਆ ਅਸੀਂ ਨਹੀਂ ਲਿਖਦੇ ਸਾਡੇ ਲਈ ਕੋਈ ਜਾਤੀ ਵਖਰੇਵਾ ਨਹੀਂ ਸਾਡੇ ਲਈ ਸਾਰੇ ਸਿੱਖ ਬਰਾਬਰ ਨੇ ਔਰ ਦੁਨੀਆ ਦੇ ਉੱਤੇ ਬਰਾਬਰਤਾ ਦਾ ਸਿਧਾਂਤ ਜੇ ਕਿਸੇ ਨੇ ਲਿਆਂਦਾ ਤੇ ਉਹ ਗੁਰੂ ਗੋਬਿੰਦ ਸਿੰਘ ਨੇ ਲਿਆਂਦਾ ਉਸ ਤੋਂ ਪਹਿਲਾਂ ਕੋਈ ਸਿਧਾਂਤ ਨਹੀਂ ਲੈ ਕੇ ਆ ਸਕਿਆ ਜਿਹੜੇ ਸਾਨੂੰ ਕਹਿੰਦੇ ਨੇ ਜਾਤੀ ਵਿਤਕਰਾ ਅਸੀਂ ਤੇ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਕਿਹੜੀ ਜਾਤ ਦਾ ਹੋਵੇ ਸਾਨੂੰ ਕੋਈ ਪਰਵਾਹ ਨਹੀਂ ਅਸੀਂ ਨਹੀਂ ਪੁੱਛਦੇ ਗੱਲ ਨੂੰ ਸਾਡੇ ਸ਼ਹੀਦ ਕਿਹੜੀ ਜਾਤ ਦੇ ਹੁਣ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਇਹ ਦੱਸਣ ਇਹਨਾਂ ਦਾ ਪੋਪ ਜਿਹੜਾ ਹੈ ਉਹ ਅੱਜ ਤੱਕ ਗੋਰਿਆਂ ਤੋਂ ਬਗੈਰ ਕੋਈ ਬਣਿਆ ਜੇ ਨਹੀਂ ਬਣਿਆ ਤੇ ਕਦੋਂ ਬਣਨਾ ਜਾਤੀ ਵਿਤਕਰੇ ਦੀ ਗੱਲ ਸਾਨੂੰ ਦੱਸਣ ਵਾਲੇ ਜਾਤੀ ਵਿਤਕਰਾ ਬ੍ਰਾਹਮਣ ਦਾ ਖੜਾ ਕੀਤਾ ਸਾਡਾ ਨਹੀਂ ਅਸੀਂ ਬ੍ਰਾਹਮਣ ਦੇ ਜਾਤੀ ਵਿਤਕਰੇ ਨੂੰ ਭੰਨਿਆ ਉਹਦੀ ਸਜ਼ਾ ਵੀ ਭੁਗਤੀ ਹੈ ਜਿਹੜਾ ਅੱਜ ਸਿੱਖਾਂ ਨੂੰ ਮਾਰ ਪੈ ਰਹੀ ਹੈ ਇਹ ਕਿਹੜੀ ਗੱਲ ਦੀ ਪੈ ਰਹੀ ਹੈ ਅਸੀਂ ਬੇਗਮਪੁਰਾ ਵਸਾਉਣ ਦੀ ਗੱਲ ਕਰਦੇ ਹਾਂ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ ਉਹ ਕਿਉਂ ਕਰਦੇ ਹਾਂ ਕਿਉਂਕਿ ਉੱਥੇ ਅਸੀਂ ਇਹ ਜਾਤਾਂ ਨੂੰ ਖਤਮ ਕਰਨਾ ਹੈ ਉੱਥੇ ਅਸੀਂ ਵਿਤਕਰਿਆਂ ਨੂੰ ਖਤਮ ਕਰਨਾ ਹੈ ਉੱਥੇ ਅਸੀਂ ਔਰਤਾਂ ਨੂੰ ਅਧਿਕਾਰ ਦੇਣ ਦੀ ਗੱਲ ਕਰਨੀ ਹੈ ਉੱਥੇ ਅਸੀਂ ਔਰਤਾਂ ਨੂੰ ਮਾਤਾ ਭਾਗ ਕੌਰ ਦੇ ਵਾਰਸ ਬਣਾਉਣਾ ਉੱਥੇ ਔਰਤਾਂ ਨੂੰ ਅਸੀਂ ਨਮਾਇਸ਼ ਵਜੋਂ ਪੇਸ਼ ਨਹੀਂ ਕਰਨਾ ਅਸੀਂ ਜਾਤਾਂ ਦੇ ਵਿਤਕਰੇ ਨਹੀਂ ਕਰਨੇ ਅਸੀਂ ਮਨੁੱਖ ਨੂੰ ਸਿੱਖ ਨੂੰ ਉੱਚਾ ਨੀਵਾਂ ਨਹੀਂ ਗਿਣਨਾ ਪਰ ਇਹ ਹੋਊ ਕਿੱਦਣ ਜਿੱਦਣ ਸਾਡੇ ਕੋਲ ਪ੍ਰਸ਼ਾਸਨ ਤੰਤਰ ਦਾ ਹੱਥ ਸਾਡੇ ਆਇਆ ਹੁਣ ਤੇ ਗੁਰਦੁਆਰਿਆਂ 'ਚ ਕੋਈ ਕਿਸੇ ਦੀ ਜਾਤ ਨਹੀਂ ਪੁੱਛਦਾ ਥਾਣੇ ਆਪਣੀਆਂ ਲਗਾਉਣ ਜਾਓ ਪਹਿਲਾਂ ਪੁੱਛਦੇ ਸਕੂਲਾਂ ਦੇ ਵਿੱਚ ਨੌਜਵਾਨ ਵੱਡੇ ਹੋਏ ਜੋ ਆਣ ਕੇ ਪੁੱਛਦੇ ਨੇ ਕਿਹੜੀ ਜਾਤ ਹੈ ਕੋਟੇ ਚ ਬਾਹਰ ਜਾਓ ਸੋ ਸਿੱਖੀ ਦੇ ਨਾਂ ਤੇ ਕਿਉਂ ਇਹ ਸੁੱਟਿਆ ਜਾਂਦਾ ਹੈ ਵੀ ਸਿੱਖ ਵਿਤਕਰਾ ਕਰਦੇ ਨੇ ਵਿਤਕਰਾ ਜਿਹੜੇ ਕਰਦੇ ਉਹ ਸਿੱਖ ਨਹੀਂ ਸਿੱਖਾਂ ਦੇ ਨਾਂ ਤੇ ਕੁਝ ਭੇਖੇ ਜ਼ਰੂਰ ਕਰਦੇ ਹੋਣਗੇ ਤੇ ਜਿਹੜੇ ਇਹ ਹਵਾਲਾ ਦੇ ਕੇ ਵੀ ਸਾਡੇ ਤੰਗੀ ਆ ਗਈ ਹੈ ਤਾਂ ਸਾਈ ਬਣ ਕੇ ਸਾਨੂੰ ਉਹਨਾਂ ਸਹੂਲਤ ਦੇ ਦਿੱਤੀ ਹੈ ਮਹਾਰਾਜਾ ਦਲੀਪ ਸਿੰਘ ਉਹਨੂੰ ਬਚਪਨ ਦੀ ਉਮਰ ਦੇ ਵਿੱਚ ਈਸਾਈ ਪਤਾ ਕਿਹੜੀ ਗੱਲ ਕਰਕੇ ਲੈ ਕੇ ਗਏ ਸੀ ਇਹ ਕਹਿ ਕੇ ਲੈ ਕੇ ਗਏ ਈਸਾਈ ਉਹਨੂੰ ਬਚਪਨ ਦੇ ਵਿੱਚ ਵੀ ਇਹ ਅਜੇ ਛੋਟਾ ਹੈ ਇੱਥੇ ਖਾਨਾ ਜੰਗੀ ਚ ਇਹਨੂੰ ਕੋਈ ਨੁਕਸਾਨ ਪਹੁੰਚਾ ਦਿਓ ਅਸੀਂ ਉੱਥੇ ਲੈ ਜਾਵਾਂਗੇ ਜਦੋਂ ਇਹ ਜਵਾਨ ਹੋ ਗਿਆ ਇਹਨੂੰ ਇਹਦਾ ਰਾਜ ਭਾਗ ਵਾਪਸ ਕਰ ਦਿਆਂਗੇ
ਉੱਥੇ ਖੜ ਕੇ ਫਿਰ ਉਹਨੂੰ ਈਸਾਈ ਕਿਉਂ ਬਣਾਇਆ ਭਾਈ? ਬਚਪਨ ਦੇ ਵਿੱਚ ਉਹਨੂੰ ਸਹੂਲਤਾਂ ਦਿੱਤੀਆਂ, ਈਸਾਈ ਬਣਾਇਆ, ਪਰ ਉਹ ਆਪਣੀ ਮਾਂ ਮਾਤਾ ਜਿੰਦ ਕੌਰ ਨੂੰ ਮਿਲਿਆ, ਆਪਣੀ ਮਾਂ ਨੂੰ, ਤੇ ਮਿਲ ਕੇ ਜਦੋਂ ਕੇਸ ਕਤਲ ਸਨ, ਮਾਂ ਨੇ ਸਿਰ ਤੇ ਹੱਥ ਫੇਰਿਆ, ਨੇਤਰਾਂ ਤੋਂ ਅੰਨੀ ਸੀ, ਤੇ ਹੱਥ ਫੇਰ ਕੇ ਵਿਰਾਗ ਮਾਈ ਰੋਣ ਲੱਗ ਪਈ। ਉਹ ਕਹਿੰਦੀ ਮੈਨੂੰ ਤੇਰੇ ਪਿਓ ਮਰੇ ਦਾ ਦੁੱਖ ਨਾ ਹੋਇਆ, ਮੈਨੂੰ ਤੇਰੇ ਭਰਾਵਾਂ ਦੇ ਮਰਨ ਦਾ ਦੁੱਖ ਨਾ ਹੋਇਆ, ਰਾਜਬਾਗ ਖੁਸਣ ਦਾ ਦੁੱਖ ਨਾ ਹੋਇਆ, ਜਿੰਨਾ ਦੁੱਖ ਮੈਨੂੰ ਅੱਜ ਲੱਗਾ ਤੇਰੇ ਸਿਰ ਤੇ ਕੇਸ ਨਹੀਂ, ਤੂੰ ਸਿੱਖੀ ਛੱਡ ਦਿੱਤੀ। ਉਹ ਗੱਲ ਨੂੰ ਦਿਲ ਨੇ ਟੁੰਬ ਲਿਆ, ਦਿਲ ਨੂੰ, ਉਹ ਵਾਪਸ ਗਿਆ, ਉੱਥੇ ਜਾ ਕੇ ਸਿੱਖੀ ਨੂੰ ਗ੍ਰਹਿਣ ਕੀਤਾ। ਸਾਰੀ ਉਮਰ ਕੋਸ਼ਿਸ਼ ਕੀਤੀ ਵੀ ਮੈਂ ਲਾਹੌਰ ਆਵਾਂ ਤੇ ਆ ਕੇ ਰਾਜਭਾਗ ਦੀ ਗੱਲ ਨੂੰ ਕਰਾਂ। ਹੁਣ ਜਾਂ ਤੇ ਇਹ ਕਹਿਣਗੇ ਵੀ ਦੇਖੋ ਜੀ ਉਹ ਤਾਂ ਅੰਗਰੇਜ਼ਾਂ ਦਾ ਰਾਜ ਸੀ, ਉਹਦੇ ਚ ਸਾਈਆਂ ਦਾ ਕੋਈ ਲੈਣਾ ਦੇਣਾ ਨਹੀਂ, ਕਹਿੰਦੇ ਨੇ ਨਾ। ਹੁਣ ਇਹਨਾਂ ਨੂੰ ਪੁੱਛੋ ਜੇ ਅੰਗਰੇਜ਼ਾਂ ਦਾ ਰਾਜ ਸੀ ਤੇ ਮਹਾਰਾਜੇ ਦਲੀਪ ਸਿੰਘ ਨੂੰ ਈਸਾਈ ਕਿਉਂ ਬਣਾਇਆ ਗਿਆ? ਉਹਨੇ ਜਿਹਨੂੰ ਇੰਨੀਆਂ ਸਹੂਲਤਾਂ ਮਿਲੀਆਂ, ਉਹਨੇ ਅੰਤ ਨੂੰ ਸਹੂਲਤਾਂ ਮਹਿਲਾ ਮੁਨਾਰਿਆਂ ਨੂੰ ਠੁੱਡ ਮਾਰ ਕੇ ਇਹ ਕਿਹਾ ਮੈਨੂੰ ਸਿੱਖੀ ਚਾਹੀਦੀ ਹੈ। ਤੁਹਾਨੂੰ ਝੁੰਗੇ ਚ ਕੋਈ ਦਾਲ ਦੇ ਜਾਂਦਾ ਹੈ ਸਾਨੂੰ ਤੇ ਅਸੀਂ ਕਹਿੰਦੇ ਨੇ ਵੀ ਨਹੀਂ ਜੀ ਅਸੀਂ ਤਾਂ ਚਰਚ ਚੱਲ ਗਏ, ਇਹ ਸ਼ਰਮ ਵਾਲੀ ਗੱਲ ਨਹੀਂ ਸਾਡੇ ਵਾਸਤੇ? ਸਤਿਗੁਰ ਸੱਚੇ ਪਾਤਸ਼ਾਹ ਨੇ ਮਹਿਲ ਮੁਨਾਰੇ ਛੱਡੇ ਕਿਹਦੇ ਵਾਸਤੇ? ਸਿੱਖੀ ਨੂੰ ਕਾਇਮ ਕਰਨ ਵਾਸਤੇ ਮਹਿਲ ਮੁਨਾਰੇ ਛੱਡੇ ਨੇ, ਤੇ ਅਸੀਂ ਇਹ ਛੋਟੇ ਮੋਟੇ ਘਰਾਂ ਪਿੱਛੇ ਸਕੂਲਾਂ ਦੀ ਫੀਸ ਪਿੱਛੇ ਸਿੱਖੀ ਛੱਡ ਦਈਏ ਤੇ ਫਿਰ ਬੜੇ ਵਧੀਆ ਮਨੁੱਖ ਕਵਾਈਏ? ਸਿੱਖ ਤੇ ਛੱਡੋ, ਸਿੱਖ ਬੜੀ ਉੱਚੀ ਹਸਤੀ ਹੈ, ਅਸੀਂ ਮਨੁੱਖ ਕਮਾਉਣ ਦੇ ਲਾਇਕ ਨਹੀਂ ਜਿਹੜੇ ਬੰਦੇ ਗੁਰੂ ਦਾ ਦਰ ਛੱਡ ਕੇ ਕਿਸੇ ਹੋਰ ਦਰ ਤੇ ਭਟਕਦੇ ਨੇ।